ਕੌਮ ਸਤਿਗੁਰ ਪ੍ਰਸ਼ਾਦ ਭਾਗਵਤ ਕਾ ਸਕੰਦ ਦਸਵਾਂ। ਇਸ ਸਕੰਦ ਮੈਂ ਕੇਵਲ ਸ਼੍ਰੀ ਕ੍ਰਿਸ਼ਨ ਅਵਤਾਰ ਦੀ ਕਥਾ ਆਵੇਗੀ। ਜੋ ਜੋ ਲੀਲਾ ਸ਼੍ਰੀ ਕ੍ਰਿਸ਼ਨ ਚੰਦਰ ਜੀ ਨੇ ਬ੍ਰਿਜ ਮੰਡਲ ਔਰ ਮਥੁਰਾ ਔਰ ਦੁਆਰਕਾ ਮੇਂ ਕਰੀ ਹੈ। ਪਹਿਲਾ ਅਧਿਆਇ। ਰਾਜਾ ਪ੍ਰੀਸ਼ਦ ਨੇ ਸੁਖਦੇਵ ਸਵਾਮੀ ਸੇ ਕ੍ਰਿਸ਼ਨ ਅਵਤਾਰ ਦੀ ਕਥਾ ਪੁੱਛਣਾ। ਜਬ ਰਾਜਾ ਪ੍ਰੀਸ਼ਦ ਨੇ 9 ਸਕੰਦ ਸ਼੍ਰੀਮਦ ਭਾਗਵਤ ਕੇ ਸੁਣ ਲੀਏ, ਮਨ ਮੇਂ ਬਹੁਤ ਆਨੰਦ ਕੋ ਪਾਏ ਕੇ ਸ਼੍ਰੀ ਸੁਖਦੇਵ ਜੀ ਸੇ ਪੁੱਛਾ, ਜੋ ਮਹਾਰਾਜ ਆਪਣੇ ਸਭ ਪਿਛਲੇ ਰਾਜੋ ਕੀ ਕਥਾ ਕਹੀ, ਜੋ ਸੂਰਜਵੰਸ਼ੀ ਅਤੇ ਚੰਦਰਵੰਸ਼ੀ ਹੋਏ ਹੈ, ਔਰ ਸਬਰ ਕਿਸ਼ਨੋ ਕੀ ਕਥਾ ਕਹੀ ਹੈ, ਜਿਨ੍ਹਾਂ ਨੇ ਆਪਣਾ ਜਨਮ ਪਰਮੇਸ਼ਵਰ ਦੇ ਭਜਨ ਮੇਂ ਬਿਤਾ ਕਰ ਅੰਤ ਕੋ ਮੁਕਤ ਪਦਵੀ ਪਾਈ ਹੈ, ਐਸੇ ਹਰੀ ਕੇ ਚਰਿੱਤਰ ਕੋ ਸੁਣਕਰ ਮੇਰਾ ਮਨ ਬਹੁਤ ਹਰਖਵੰਦ ਹੁਆ ਹੈ। ਅਬ ਆਪ ਕਥਾ ਜਦ ਵੰਸ਼ੀਓ ਕੀ ਸੁਣਾਓ, ਜਿਸ ਕੁਲ ਮੇਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਤ੍ਰਿਲੋਕੀ ਨਾਥ ਨੇ ਅਵਤਾਰ ਲੇਕਰ ਅਨੇਕ ਤਰ੍ਹਾਂ ਕੀ ਲੀਲਾ ਕੋ ਕੀਆ, ਔਰ ਲੋਕੋ ਕਾ ਕਲਿਆਣ ਵਾਸਤੇ ਕਰੀ ਹੈ, ਔਰ ਆਪਨੇ ਇਹ ਵੀ ਕਿਹਾ ਹੈ, ਜੋ ਪਰਮੇਸ਼ਵਰ ਜਨਮ ਮਰਨ ਸੀ ਰਹਿਤ ਹੈ, ਸੋ ਉਹਨੇ ਦੇਵਕੀ ਕੇ ਗਰਭ ਜਨਮ ਲਿਆ, ਸੋ ਤਿਸ ਵਾਤ ਕਾ ਕਿਆ ਕਾਰਨ ਹੈ, ਸੋ ਸੰਦੇਹ ਵੀ ਮੇਰੇ ਮਨ ਕਾ ਦੂਰ ਕੀਜੀਏ। ਉਹਨੇ ਆਪਨੇ ਇਹ ਵੀ ਕਿਹਾ ਹੈ ਕਿ ਬਲਭੱਦਰ ਜੀ ਨੇ ਦੇਵਕੀ ਜੀ ਕੇ ਪੇਟ ਮੇਂ ਨਿਵਾਸ ਕੀਆ, ਸੋ ਉਨਕੀ ਰੋਹਣੀ ਨਾਲ ਮਾਤਾ ਕਿਸ ਤਰ੍ਹਾਂ ਸੇ ਹੋਈ, ਇਹ ਵੀ ਸੰਸ਼ਾ ਮੇਰਾ ਦੂਰ ਕਰੀਏ। ਆਪਕੇ ਮੁਖਾਰ ਬਿੰਦ ਸੇ ਇਹ ਕਥਾ ਸੁਣ ਕਰ ਮੁਝੇ ਬਹੁਤ ਆਨੰਦ ਆ ਰਿਹਾ ਹੈ, ਜੈਸੇ ਕੋਈ ਅਤੀ ਪਿਆਸ ਮੇਂ ਅੰਮ੍ਰਿਤ ਪਿਲਾ ਦੇਵੇ। ਜਿਸ ਪਰਮੇਸ਼ਵਰ ਕੇ ਗੁਣਾਨੁਵਾਦ ਕੋ ਬ੍ਰਹਮਾ ਔਰ ਮਹਾਦੇਵ ਆਦਿਕ ਵੀ ਨਹੀਂ ਕਹਿ ਸਕਤੇ, ਉਸਕੇ ਗੁਣੋਂ ਕੋ ਔਰ ਕਿਸ ਸੇ ਕਹੇ, ਔਰ ਕਿਸ ਮੇਂ ਕਹਿਣੇ ਕੀ ਸਮਰੱਥ ਹੈ। ਦੇਖੋ ਮੇਰੇ ਬੜੇ ਬੜੋ ਨੇ ਸ਼੍ਰੀ ਕ੍ਰਿਸ਼ਨ ਜੀ ਕੀ ਦਇਆ ਸੇ ਦੁਰਯੋਧਨ ਔਰ ਕਰਨ ਆਦਿਕ ਬੜੇ ਬੜੇ ਸ਼ੂਰਵੀਰੋ ਕੋ ਮਾਰ ਕਰ ਰਾਜ ਸਿੰਘਾਸਨ ਪਾਇਆ। ਕਿਸੀ ਸਮੇਂ ਅਸ਼ਵਧਾਮਾ ਨੇ ਚਾਹਾ ਕਿ ਪਾਂਡਵੋਂ ਕਾ ਕੁਲ ਨਾਸ਼ ਕਰੂੰ, ਜੋ ਕੋਈ ਸੰਸਾਰ ਮੇਂ ਪਾਂਡਵੋਂ ਕਾ ਵੀ ਨਾਮ ਨਾ ਲੇਵੇ। ਇਹ ਵਿਚਾਰ ਬ੍ਰਹਮ ਅਸਤਰ ਚਲਾਇਆ ਔਰ ਏਕ ਬ੍ਰਹਮ ਅਸਤਰ ਮੇਰੇ ਮਾਰਨੇ ਵਾਸਤੇ ਮੇਰੇ ਮਾਤਾ ਕੇ ਪੇਟ ਮੇਂ ਵੀ ਪਹੁੰਚਾਇਆ। ਸੋ ਉਸ ਵਕਤ ਸ਼੍ਰੀ ਕ੍ਰਿਸ਼ਨ ਚੰਦਰ ਜੀ ਤ੍ਰਿਲੋਕੀ ਨਾਥ ਕੇ ਉਤਪੰਨ ਪਾਲਣ ਕਰਨੇ ਵਾਲੇ ਹੈ, ਤਿਨੋਂ ਨੇ ਹਮਾਰੀ ਰੱਖਿਆ ਕਰੀ। ਸੋ ਐਸੇ ਮਨਾਕਸ਼ੀ ਪੁਰਸ਼ ਕੀ ਆਪ ਕਥਾ ਸੁਣਾਈ। ਅਬ ਸੁਖਦੇਵ ਜੀ ਬੋਲੇ, ਹੇ ਪ੍ਰੀਸ਼ਤ,
तैने परिपूर्ण परमेश्वर की कथा पूछ कर मुझे बड़ा आनंद किया है। सो अब हम तुझको श्री कृष्ण विनाशी का जस सुनावते हैं, सो तू सावधान होकर सुन। हे राजन, द्वापर के अंत में एक राजा सूरसेन जतवंश बड़ा प्रतापी हुआ, जिसके घर बसदेव नामा पुत्र जन्मा, जिन्होंने बड़े होकर पहला विवाह रोहिणी साथ किया है, जो राजा रोहिणी की बेटी थी। जो राजा रोहण की बेटी थी, इसी तरह 17 ब्याह हुए, 18 सुवंबर शादी दा देव की साथ ब्याह है। जो कंस की बहन थी, और आकाशवाणी हुई, हे कंस, इसका 8 गर्भ जो होवेगा वो तुझे मारेगा। कंस ने जब ऐसा सुना तो वसुदेव देवकी को कैद कर दिया। तहां श्री कृष्ण ने अवतार धार कर कंस को मारा। जब राजा ने इतनी कथा सुनी, तब फिर हाथ जोड़कर पूछा, हे स्वामी, कंस ने किस तरह से जन्म लिया और श्री कृष्ण देव मथुरा में जन्म धार कर गोकुल में कैसे गए? ये चरित्र मुझे अच्छी तरह से समझा कर सुनाइए। सो सुखदेव जी बोले, हे राजन, एक समय आहुक नाम राजा मथुरा का राज करता था। तिसदे 2 पुत्र भय, पहले दा बड़ा जो बड़ा था वो उग्रसेन और दूसरे देवक से जब आहुक काल वश होया, तब उग्रसेन राज करने लगा। उग्रसेन की रानी का नाम पावन रेखा था, बहुत सुंदर और पतिव्रता थी, प्रतिद्याज्ञा में रहकर चलती थी। सो एक दिन रश्वरा स्नान कर शुद्ध हो पति दी आज्ञा लै दासियों को साथ लेकर वन को खेलने दे निमित्त गई। आगे वहां वन में वृक्षों में भात बांध दी अनंत शीतल मंद सुगंधी दाता पवन चल रही थी, और कोकिला कपोत तोते मोर मीठे मन भावन बोलियां बोल रहे थे, और एक पर्वत के नीचे जमुना न्यारी ही लहरें ले रही थी कि रानी इस समय को देखकर रथ से उतरकर चली, जो अचानक एक और अकेली भूल के जा निकली। वहां द्रमलिक नाम राक्षस दी भैण संजोग से आप पहुंचा। वहां द्रमलिक नाम राक्षस भी देव संजोग से आ पहुंचा। वो इसके जोबन और रूप को छब को देखकर चकित हो गया और मन में कहने लगा कि इसके साथ भोग किया चाहिए। ये विचार कर तुरंत उग्रसेन का रूप बना रानी दे सामने जा बोला, जो तू मुझको मिल। रानी बोली, महाराज, दिन को काम कैल करनी जोग नहीं, क्योंकि इसे धर्म और शील जाता रहता है, क्या तुम नहीं जानते? जो ऐसी कुमत बिचारी है। तब जब पवन रेखा ने इस भांति कहा, तब तो द्रमलिक राक्षस ने रानी का हाथ पकड़ खींच लिया और जो मनमाना सो किया। इस छल से भोग करके जैसा था तैसा ही बन गया। तब तो रानी अति दुख पाए पछताई कर बोली, अरे अधर्मी पापी चंडाल, तैने ये क्या किया
ਅੰਧੇਰ ਕੀਆ ਜੋ ਮੇਰਾ ਸਤ ਖੋ ਦੀਆ। ਦ੍ਰਿਕਾਰ ਹੈ ਤੇਰੇ ਮਾਤਾ ਪਿਤਾ ਕੋ ਜਿਸਨੇ ਤੁਝੇ ਐਸੀ ਬੁੱਧੀ ਦੀ। ਅਰੇ ਦੁਸ਼ਟ ਜੋ ਨਰ ਦੇਹ ਪਾਏ ਕਰ ਕਿਸੀ ਕਾ ਧਰਮ ਭੰਗ ਕਰਤੇ ਹੈ ਸੋ ਜਨਮ ਜਨਮ ਨਰਕ ਮੇ ਪੜਤੇ ਹੈ। ਦ੍ਰਮਿਕ ਬੋਲਾ ਹੇ ਰਾਣੀ ਤੂੰ ਮੁਝੇ ਸ਼ਰਾਪ ਮਤ ਦੇ ਮੈਨੇ ਆਪਣੇ ਧਰਮ ਕਾ ਫਲ ਲਿਆ ਹੈ। ਤੁਝੇ ਆਜ ਸੇ ਗਰਭ ਦੀ ਆਸ ਹੋਈ ਔਰ 10 ਮਹੀਨੇ ਦੇ ਪਿੱਛੇ ਲੜਕਾ ਹੋਗਾ ਔਰ ਮੇਰੀ ਦੇਹ ਕੇ ਸੁਭਾਵ ਸੇ ਤੇਰਾ ਪੁੱਤਰ 9 ਖੰਡ ਪ੍ਰਿਥਵੀ ਕੋ ਜੀਤ ਕਰ ਰਾਜ ਕਰੇਗਾ। ਔਰ ਕ੍ਰਿਸ਼ਨ ਜੀ ਸੇ ਲੜੇਗਾ ਮੇਰਾ ਨਾਮ ਪਹਿਲੇ ਕਾਲ ਨੇਮੀ ਥਾ ਅਬ ਤਬ ਬਿਸ਼ਨ ਨੇ ਯੁੱਧ ਕੀਆ ਥਾ ਅਬ ਜਨਮ ਲੈ ਆਇਆ ਤੋ ਦ੍ਰਮਲਿਕ ਨਾਮ ਕਹਾਇਆ। ਤੁਝਕੋ ਪੁੱਤਰ ਦੇ ਚਲਾ ਹੂੰ ਆਪਣੇ ਮਨ ਮੇਂ ਕਿਸੀ ਬਾਤ ਕੀ ਚਿੰਤਾ ਮਤ ਕਰ। ਇਤਨੀ ਬਾਤ ਕਹਿ ਕਰ ਜਬ ਕਾਲ ਨੇਮੀ ਚਲਾ ਗਿਆ ਤਬ ਰਾਣੀ ਕੋ ਕੁਛ ਸੋਚ ਸਮਝ ਕਰ ਧੀਰਜ ਆਇਆ। ਇਤਨੇ ਮੈਂ ਸਭ ਸਖੀ ਸਹੇਲੀ ਆਏ ਮਿਲੀ ਔਰ ਰਾਣੀ ਕਾ ਸ਼ਿੰਗਾਰ ਵਿਗੜਾ ਹੁਆ ਦੇਖ ਕੇ ਏਕ ਸਹੇਲੀ ਬੋਲ ਉੱਠੀ ਇਤਨੀ ਦੇਰ ਤੁਝੇ ਕਹਾਂ ਲਗੀ ਔਰ ਜੇ ਕਿਆ ਰੂਪ ਰੰਗ ਹੈ। ਪਾਵਨ ਰੇਖਾ ਨੇ ਕਿਹਾ ਸੁਣੋ ਸਹੇਲੀ ਤੁਮਨੇ ਨਹੀਂ ਦੇਖਾ ਏਕ ਬੰਦਰ ਆਇਆ ਉਸਨੇ ਮੁਝੇ ਅਧਿਕ ਸਤਾਇਆ। ਤਿਸ ਦੇ ਡਰ ਸੇ ਮੈਂ ਅਬ ਤੱਕ ਥਰ ਥਰ ਕਾਂਪਤੀ ਹੂੰ। ਜੇ ਬਾਤ ਸੁਣਕਰ ਸਭ ਦੀ ਸਭ ਘਬਰਾਈ ਔਰ ਰਾਣੀ ਕੋ ਜੱਟ ਪਰ ਰਥ ਪਰ ਬਿਠਾ ਕਰ ਘਰ ਕੋ ਲੈ ਆਈ। ਜਬ 10 ਮਹੀਨੇ ਪੂਰੇ ਤੋ ਪੂਰੇ ਦਿਨੋਂ ਪਰ ਲੜਕਾ ਜਨਮਾ ਤਿਸ ਸਮੇਂ ਇੱਕ ਬੜੀ ਆਂਧੀ ਚਲੀ ਜਿਸਕੇ ਮਾਰੇ ਪ੍ਰਿਥਵੀ ਡੋਲਣੇ ਲਗੀ। ਐਸਾ ਅੰਧੇਰਾ ਹੋ ਗਿਆ ਕਿ ਦਿਨ ਮੇਂ ਰਾਤ ਹੋ ਗਈ। ਬਾਦਲ ਗਰਜਨੇ ਲਗਾ ਬਿਜਲੀ ਚਮਕਤੀ ਪਈ ਔਰ ਆਕਾਸ਼ ਸੇ ਤਾਰੇ ਟੂਟਣੇ ਲਗੇ। ਐਸੇ ਉਪਦਰਵ ਮੇਂ ਮਾਘ ਸੁਦੀ ਤੇ ਤੇਰਸ ਬ੍ਰਿਸ਼ਪਤੀ ਵਾਰ ਕੋ ਕੰਸ਼ ਨੇ ਜਨਮ ਲਿਆ। ਤਬ ਰਾਜਾ ਉਗਰਸੈਨ ਨੇ ਪ੍ਰਸੰਨ ਹੋ ਕਰ ਸਾਰੀ ਨਗਰੀ ਕੋ ਪ੍ਰਧਾਨ ਪੁਰਸ਼ੋ ਕੋ ਬੁਲਾਏ ਕਰ ਕਿਹਾ ਨਗਰੀ ਮੇਂ ਮੰਗਲਾਚਾਰ ਕਰਵਾਏ ਔਰ ਸਭ ਬ੍ਰਾਹਮਣ ਪੰਡਿਤ ਜੋਤਿਓ ਕੋ ਵੀ ਅਤੀ ਸਨਮਾਨ ਸੇ ਬੁਲਾਇਆ। ਵੋ ਆਏ ਰਾਜਾ ਨੇ ਬੜੇ ਆਦਰ ਸਤਿਕਾਰ ਸੇ ਆਸਨ ਦੇ ਕੇ ਬਿਠਾਏ। ਤਬ ਜੋਤਿਓ ਨੇ ਲਗਨ ਸੋਧ ਮਹੂਰਤ ਵਿਚਾਰ ਕਰ ਕਿਹਾ ਪ੍ਰਿਥਵੀ ਰਾਜ ਜੇ ਲੜਕਾ ਕੰਸ਼ ਨਾਮ ਤੁਮਾਰੇ ਵੰਸ਼ ਮੇਂ ਉਪਜਾ ਹੈ ਸੋ ਅਤੀ ਬਲਵਾਨ ਹੋ ਰਾਜਿਓ ਕੋ ਮਾਰ ਰਾਜ ਕਰੇਗਾ ਔਰ ਦੇਵਤਾ ਹਰੀ ਭਗਤੋਂ ਕੋ ਦੁੱਖ ਦੇਗਾ। ਆਪ ਦਾ ਰਾਜ ਲੈ ਓੜਕ ਭਗਵਾਨ ਕੋ ਹਾਥ ਮੇਂ ਸੇ ਮਰੇਗਾ। ਇਤਨੀ ਕਥਾ ਕਹਿ ਸੁਖਦੇਵ ਮੁਨੀ ਜੀ ਰਾਜਾ ਪਰਿਸ਼ਦ ਸੇ ਕਿਹਾ ਹੇ ਰਾਜਾ ਜਬ ਮੈਂ ਉਗਰਸੈਨ ਭਾਈ ਸੇਵਕ ਦੇਵਕ ਕੀ ਕਥਾ ਕਹਿਤਾ ਹੂੰ ਤੂੰ ਕਿ ਉਸਕੇ 4 ਪੁੱਤਰ ਰਥੇ 6 ਕੰਨਿਆ ਸੋ 6 ਵਿਵਾਹ ਦੇਈ। ਸਾਤਵੀ ਦੇਵਕੀ ਹੋਈ ਜਿਸਕੇ ਹੋਣੇ ਸੇ ਦੇਵਤਾਓਂ ਕੋ ਪ੍ਰਸੰਨਤਾ ਭਈ ਔਰ ਉਗਰਸੈਨ ਦੇ 10 ਪੁੱਤਰ ਭਏ ਪਰ ਸਭਸੇ ਕੰਸ ਹੀ ਬੜਾ ਥਾ। ਜਬ ਸੇ ਜਨਮਾ ਤਬ ਸੇ ਉਪਾਧ ਕਰਨੇ ਲਗਾ ਕਿ ਨਗਰ ਕੇ ਛੋਟੇ ਬੜੇ ਲੜਕੇ ਪਕੜ ਕਰ ਪਰਬਤ ਕੀ ਕੰਦਰਾਂ ਮੇਂ ਬੰਦ ਕਰਕੇ ਮਾਰ ਦਿੱਤੇ ਥੇ। ਜੋ ਬੜੇ ਹੋ ਉਨਕੀ ਛਾਤੀ ਪਰ ਚੜ੍ਹ ਕੇ ਗਲਾ ਘੁੱਟ ਕੇ ਮਾਰ ਦਿੱਤਾ ਥਾ। ਇਸ ਦੁੱਖ ਸੇ ਕੋਈ ਬਾਲਕ ਕਹੀ ਨਾ ਨਿਕਲ ਪਾਵੇ। ਸਭ ਕੋਈ ਆਪਣੇ ਆਪਣੇ ਲੜਕੋ ਕੋ ਛੁਪਾ ਕਰ ਰੱਖਤੇ ਥੇ।
ਸਭ ਪ੍ਰਜਾ ਕੇ ਲੋਕ ਕਹੇ ਜੇ ਉਗਰਸੈਨ ਕਾ ਲੜਕਾ ਨਹੀਂ ਹੋ ਸਕਤਾ ਕਿਸੀ ਮਹਾਂਦੁਸ਼ਟ ਕਾ ਬੀਜ ਹੈ ਜਿਸਨੇ ਸਾਰੇ ਨਗਰ ਕੋ ਸਤਾਇਆ ਹੈ। ਇਹ ਜਗਤ ਚਰਚਾ ਸੁਣ ਉਗਰਸੈਨ ਨੇ ਕੰਸ ਕੋ ਬੁਲਾ ਕਰ ਬਹੁਤ ਸਾ ਸਮਝਾਇਆ, ਪਰ ਰਾਜਾ ਦਾ ਕਹਿਣਾ ਰੰਚਕ ਨਾ ਮਾਨਾ। ਤਬ ਉਗਰਸੈਨ ਦੁੱਖ ਪਾ ਕਰ ਪਸ਼ਚਾਤਾਪ ਕਰਕੇ ਕਿ ਐਸੇ ਪੁੱਤਰ ਸੇ ਅਪੂਤ ਹੀ ਅੱਛਾ ਥਾ, ਕਹਿਤੇ ਹੈ ਕਿ ਜਿਸ ਸਮੇਂ ਘਰ ਮੇਂ ਕਪੂਤ ਆਤਾ ਹੈ ਉਸੀ ਸਮੇਂ ਜਸ਼ ਧਰਮ ਜਾਤਾ ਹੈ। ਜਬ ਕੰਸ 8 ਵਰਸ਼ ਕੀ ਉਮਰ ਕਾ ਪਹੁੰਚਾ ਤਬ ਮਗਧ ਦੇਸ ਪਰ ਚੜ੍ਹਾਈ ਕਰ ਦੇਈ। ਵਹਾਂ ਕਾ ਰਾਜਾ ਜਰਾਸੰਧ ਬੜਾ ਬਲਵਾਨ ਥਾ, ਤਿਸ ਦੇ ਸਾਥ ਕੰਸ ਨੇ ਮੱਲ ਯੁੱਧ ਕੀਆ, ਤਬ ਉਸਨੇ ਕੰਸ ਕਾ ਬਲ ਤੋਲ ਦਿਆ ਔਰ ਹਾਰ ਮਾਨ ਕੇ ਦੋ ਬੇਟੀਆਂ ਅਰਪਣ ਕਰ ਦੇਈ। ਕੰਸ ਵਿਵਾਹ ਕਰ ਮਥੁਰਾ ਮੇ ਆਇਆ ਔਰ ਉਗਰਸੈਨ ਸੇ ਬੈਰ ਵਧਾਇਆ। ਏਕ ਦਿਨ ਕੋਪ ਕਰ ਆਪਣੇ ਪਿਤਾ ਸੇ ਬੋਲਾ ਕਿ ਤੁਮ ਰਾਮ ਨਾਮ ਕਹਿਣਾ ਛੋੜ ਦਿਓ ਔਰ ਮਹਾਂਦੇਵ ਕਾ ਜਪ ਕਰੋ। ਉਗਰਸੈਨ ਨੇ ਕਿਹਾ ਮੇਰੇ ਤੋ ਦੁੱਖ ਹਰਤਾ ਸੁੱਖ ਕਰਤਾ ਰਾਮ ਹੀ ਹੈ, ਉਨਕੋ ਤਿਆਗ ਕਰ ਸੰਸਾਰ ਸਮੁੰਦਰ ਸੇ ਕੈਸੇ ਪਾਰ ਹੋਊਗਾ। ਇਹ ਸੁਣ ਕੰਸ ਨੇ ਪਿਤਾ ਕੀ ਮੁਸ਼ਕੇ ਬਾਂਧ ਕਰ ਕੈਦ ਕਰ ਦਿਆ ਔਰ ਰਾਜ ਛੀਨ ਲਿਆ ਔਰ ਨਗਰ ਮੇਂ ਡੰਡੋਰਾ ਫੇਰ ਦਿਆ ਕਿ ਕੋਈ ਜਗ ਦਾਨ ਧਰਮ ਤਪ ਰਾਮ ਕਾ ਨਾਮ ਕਰਨੇ ਨਾ ਪਾਵੇ। ਐਸਾ ਅਧਰਮ ਬੜਾ ਕਿ ਗੋ ਬ੍ਰਾਹਮਣ ਹਰੀ ਦੇ ਭਗਤ ਦੁੱਖ ਪਾਣੇ ਲਗੇ। ਪ੍ਰਿਥਵੀ ਪਾਪੋ ਪਰ ਭਾਰੀ ਹੋ ਗਈ, ਜਬ ਪ੍ਰਿਥਵੀ ਪਰ ਅਤਿ ਅਧਰਮ ਹੋਣੇ ਲਗਾ ਤਬ ਪ੍ਰਿਥਵੀ ਗਊ ਦਾ ਸਰੂਪ ਧਾਰ ਕਰ ਦੇਵ ਲੋਕ ਮੇਂ ਇੰਦਰ ਪਾ ਜਾ ਕਰ ਸਿਰ ਝੁਕਾਨੇ ਝੁਕਾ ਕੇ ਆਪਣੀ ਸਭਿਰਤਾ ਕਹੀ ਕਿ ਮਹਾਰਾਜ ਰਾਜਾ ਸੰਸਾਰ ਮੇਂ ਅਸੁਰ ਅਤਿ ਪਾਪ ਕਰਨੇ ਲਗੇ ਹੈ, ਤਿਨ੍ਹਾਂ ਦੇ ਡਰ ਮੇਂ ਧਰਮ ਤੋਂ ਉੱਠ ਗਿਆ ਹੈ ਔਰ ਮੁਝੇ ਆਗਿਆ ਹੋ ਤੋ ਨਰਪੁਰ ਛੋੜ ਰਸਾਤਲ ਨੂੰ ਚਾਹੂ। ਇੰਦਰ ਸੁਣ ਸਭ ਦੇਵਤਾ ਕੋ ਸਾਥ ਲੈ ਬ੍ਰਹਮਾ ਜੀ ਪਾਸ ਗਏ। ਬ੍ਰਹਮਾ ਜੀ ਸੁਣ ਸਭ ਨੂੰ ਮਹਾਂਦੇਵ ਜੀ ਦੇ ਨਿਕਟ ਲੈ ਗਏ। ਮਹਾਂਦੇਵ ਵੀ ਸੁਣ ਸਭ ਨੂੰ ਸਾਥ ਲੈ ਵਹਾਂ ਗਏ ਜਾਂ ਖੀਰ ਸਮੁੰਦਰ ਮੇਂ ਸ਼੍ਰੀ ਹਰਿ ਵਿਸ਼ਨੂੰ ਨਾਰਾਇਣ ਸੋ ਰਹੇ ਥੇ। ਤਹਾਂ ਸਰਬ ਦੇਵਤੇ ਮਿਲਕਰ ਉਸਤਤ ਕਰਤੇ ਭਏ। ਦੇਵਤਾਓ ਦੀ ਪ੍ਰਾਰਥਨਾ ਸੁਣਕਰ ਆਕਾਸ਼ਬਾਣੀ ਬਈ ਕਿ ਹੇ ਦੇਵਤਾਓ, ਤੁਮ ਸਭ ਮਥੁਰਾ ਨਗਰੀ ਮੇਂ ਜਾਦਵੋ ਕੇ ਘਰ ਜਨਮ ਧਾਰੋ, ਮੈਂ ਵੀ ਵਸੁਦੇਵ ਕੇ ਘਰ ਅਵਤਾਰ ਧਾਰ ਕਰ ਸਭ ਪ੍ਰਿਥਵੀ ਕਾ ਭਾਰ ਦੂਰ ਕਰੂੰਗਾ। ਇਧਰ ਸੂਰਸੈਨ ਨਾਮ ਜਾਦਵ ਕੇ ਘਰ ਵਸੁਦੇਵ ਨਾਮਾ ਪੁੱਤਰ ਜਨਮਾ, ਤਿਸ ਦੇ ਜਨਮ ਕਾਲ ਮੇਂ ਦੇਵਤਾਓ ਨੇ ਨਗਾਰੇ ਵਜਾਏ ਹੈ। ਪੂਜਾ ਕਹੇ ਹੈ ਪੁਨਾ ਕਹੇ ਹੈ ਕਿ ਦੇਵਕ ਜੋ ਕੰਸ ਦਾ ਚਾਚਾ ਥਾ ਤਿਸ ਦੀ ਕੰਨਿਆ ਦੇਵਕੀ ਜਬ ਵਿਆਹ ਨੇ ਜੋਗ ਹੋਈ। ਪਿਤਾ ਨੇ ਕੰਸ ਕੋ ਕਿਹਾ ਜਿਸਕੋ ਚਾਹੋ ਕੰਨਿਆ ਦੀਜੇ। ਕੰਸ ਨੇ ਕਿਹਾ ਸੂਰਸੈਨ ਕੇ ਪੁੱਤਰ ਵਸੁਦੇਵ ਕੋ ਦੀਜੀਏ, ਰੂਪਵਾਨ ਹੈ। ਇਤਨੀ ਬਾਤ ਸੁਣਤੇ ਹੀ ਦੇਵਕ ਨੇ ਇੱਕ ਬ੍ਰਾਹਮਣ ਕੋ ਬੁਲਾਏ, ਸ਼ੁਭ ਲਗਨ ਠਹਿਰਾਏ, ਸੂਰਸੈਨ ਦੇ ਘਰ ਟੀਕਾ ਭੇਜ ਦਿਆ। ਤਬ ਸੂਰਸੈਨ ਬੜੀ ਧੂਮਧਾਮ ਸੇ ਬਰਾਤ ਬਿਠਾਏ ਕਰ ਸਰਵ ਦੇਸ਼ ਦੇ ਸਾਂਤਰੋਂ ਕੇ ਨਰੇ ਸਾਥ ਲੇ ਮਥੁਰਾ ਮੇਂ ਵਸੁਦੇਵ ਕੇ ਵਿਆਹ ਕਰਨੇ ਕੋ ਆਏ।
ਬਰਾਤ ਨਗਰ ਕੇ ਨਿਕਟ ਆਈ। ਸੁਣਕਰ ਉਗਰਸੈਨ, ਦੇਵਕ ਔਰ ਕੰਸ਼ ਆਪਣਾ ਦਲ ਸਾਥ ਲੈ ਕੇ ਆਗੇ ਬੜੇ। ਸਹਿਤ ਮਾਨ ਦੇ ਨਗਰੀ ਮੇਂ ਲੈ ਆਏ, ਅਤਿ ਆਦਰ ਸਨਮਾਨ ਸੇ ਆਗੇ ਉਕਰ ਜਨਵਾਸਾ ਦੀਆ। ਸਭ ਬਰਾਤੀਓ ਕੋ ਖਿਲਾਏ ਪਿਲਾਏ, ਫਿਰ ਲੜਕੋ ਕੋ ਬੇਦੀ ਕੇ ਆਸਨ ਪਰ ਬਿਠਾਇਆ। ਔਰ ਵੇਦ ਕੀ ਵਿਧੀ ਸੇ ਕੰਸ਼ ਨੇ ਵਸੁਦੇਵ ਕੋ ਕੰਨਿਆ ਦਾਨ ਕਰੀ। ਔਰ ਦਾਜ ਮੇਂ 15,000 ਘੋੜੇ, 4,000 ਹਾਥੀ ਤੇ 1,800 ਰਥ, ਦਾਸ ਦਾਸੀ ਅਨੇਕ ਦੇ ਕਰਕੇ ਕੰਚਨ ਕੇ ਬਾਲ ਵਸਤਰ ਭੂਖਣ ਰਤਨੋ ਸੇ ਜੜਤ ਭਰਕਰ ਅਣਗਿਣਤ ਦੀਏ। ਔਰ ਸਭ ਬਰਾਤੀਓ ਕੋ ਵੀ ਗਹਿਣੇ ਵਸਤਰ ਪੱਗ ਦੁਮਾਲੇ ਪਹਿਰਾਏ ਕਰ ਰਥ ਪਰ ਵਸੁਦੇਵ ਦੇਵਕੀ ਕੋ ਬਿਠਾਏ ਕਰ ਵਿਦਾ ਕਰਨੇ ਚਲਾ। ਤਿਸ ਸਮੇਂ ਆਕਾਸ਼ਵਾਣੀ ਵੇਈ, ਨਵਬਾਣੀ ਵਾਚ ਕਵਿਤ ਦੁੱਖ ਕੇ ਹਰਨ ਬ੍ਰਿਧ ਸਿੱਧ ਕੇ ਕਰਨ ਰੂਪ ਮੰਗਲ ਤਰਨ ਐਸੇ ਕਹਿਓ ਹੈ ਉਚਾਰ ਕੇ। ਲੀਨੇ ਕਹਾ ਜਾਤ ਤੇਰੋ ਕਾਲ ਹੈਰੇ ਮੂੜ ਅਤਿ ਆਠਵੋ ਗਰਭ ਜਾ ਕੇ ਤੇਰੋ ਤੇ ਕੋ ਡਰੇ ਮਾਰ ਕੇ। ਅਚਰਜਮਾਨ ਕੀਨੇ ਮਨ ਕੀ ਵਿਚਾਰ ਇਹ ਕਾਟ ਦੇ ਕਿਰਪਾਨ ਡਰੋ ਇਨ ਹੀ ਸੰਘਾਰ ਕੇ ਜਾਹੇ ਗੇ ਛੁਪਾਏ ਕੇ। ਸੁਜਾਨੀ ਕੰਸ਼ ਮਨ ਮਾਹੀ ਇਹ ਬਾਤ ਮਲੀ ਡਰੋ ਜਰ ਹੀ ਉਖਾਰ ਕੇ। ਅਰੇ ਕੰਸ਼ ਜਿਸਕਾ ਆਠਵਾਂ ਗਰਭ ਤੇਰਾ ਨਾਸ਼ ਕਰੇਗਾ। ਇਹ ਸੁਣਤੇ ਹੀ ਕੰਸ ਡਰ ਕਰ ਕਾਂਪ ਉਠਾ ਔਰ ਕ੍ਰੋਧ ਕਰ ਦੇਵਕੀ ਕੋ ਕੇਸੋ ਸੇ ਪਕੜ ਕਰ ਰਥ ਸੇ ਨੀਚੇ ਖੈਂਚ ਲਾਇਆ। ਔਰ ਖੜਗ ਹਾਥ ਮੇਂ ਲੇਕਰ ਦਾਂਤ ਪੀਸ ਪੀਸ ਕਰ ਕਹਿਣੇ ਲਗਾ, ਜਿਸ ਬਿਰਸ਼ ਕੀ ਜੜ ਹੀ ਕਾਟੀ ਜਾਏ ਉਸਕੋ ਫਲ ਫੂਲ ਕਾਹੇ ਕੋ ਲਗੇਗਾ। ਦੋਹਰਾ ਕੰਸ ਦੇਉ ਤੇ ਬਦ ਨਿਮਿਤ ਬੀਨੋ ਖੜਗ ਵਿਚਾਰ, ਕੰਸ ਦੇਉ ਤੇ ਬਦ ਨਿਮਿਤ ਲੀਨੋ ਖੜਗ ਨਿਕਾਰ, ਵਾਸੁਦੇਵ ਅਰਦੇਵ ਕੀ ਡਾਰੋ ਦਿਉ ਸੰਸਾ ਸੰਘਾਰ। ਜਬ ਵਸੁਦੇਵ ਨੇ ਦੇਖਾ ਦੁਸ਼ਟ ਮਾਰੇ ਬਿਨਾਂ ਨਹੀਂ ਛੋੜਦਾ, ਤਬ ਹਾਥ ਜੋੜ ਕਰ ਬੇਨਤੀ ਕਰ ਕਹਿਣੇ ਲਗੇ, ਹੇ ਪ੍ਰਿਥਵੀ ਨਾਥ, ਤੁਮਾਰੇ ਜੈਸਾ ਬਲੀ ਸੰਸਾਰ ਮੇਂ ਕੋਈ ਨਹੀਂ, ਔਰ ਸੰਪੂਰਨ ਰਾਜਾ ਤੁਮਾਰੇ ਪ੍ਰਤਾਪ ਕੋ ਜਾਣਤੇ ਹੈ, ਸੋ ਐਸੇ ਸੂਰਵਾਰ ਹੋਕਰ ਇਸਤਰੀ ਪਰ ਵਾਰ ਕਰਨਾ ਉਚਿਤ ਨਹੀਂ, ਔਰ ਭੈਣ ਕੋ ਮਾਰਨੇ ਸੇ ਬੜਾ ਭਾਰੀ ਪਾਪ ਹੋਤਾ ਹੈ, ਇਸ ਸੇ ਮੇਰਾ ਕਹਿਣਾ ਮਾਨ ਲੀਜੇ ਔਰ ਆਪਣੀ ਭੈਣ ਕੋ ਛੋੜ ਦੀਜੇ। ਔਰ ਦੂਸਰੇ ਮੇਰਾ ਜੇ ਪ੍ਰਣ ਹੁਆ ਜੋ ਬਾਲਕ ਇਸ ਦੇ ਗਰਭ ਮੇਂ ਰਿਹਾ ਹੋਗਾ, ਮੈਂ ਆਪਕੇ ਪਾਸ ਲਿਆਊਂਗਾ, ਐਸੇ ਸਤ ਜਾਣੀਏ ਔਰ ਹਮਕੋ ਆਪਣੇ ਘਰ ਹੀ ਰੱਖ ਲੀਜੀਏ। ਇਹ ਵਾਰਤਾ ਸੇ ਕੰਸ ਨੇ ਮਨਜ਼ੂਰ ਕੀਆ ਔਰ ਕੈਦ ਕਰਕੇ ਦੋਨੋਂ ਕੋ ਘਰ ਲੈ ਰੱਖਾ। ਸਵਈਆ ਡਾਰ ਜਜੀਰ ਲੈ ਤਿਨ ਪਾਇਨ ਪੈ ਫਿਰ ਮਥੁਰਾ ਮੈਂ ਆਇਓ, ਸੋ ਸੁਣ ਕੇ ਸਭ ਲੋਕ ਕਥਾ ਅਤਿ ਨਾਮ ਬੁਰੇ, ਅਤਿ ਨਾਮ ਬੁਰੋ ਜਗ ਮੇਂ ਨਿਕਰ ਆਇਓ, ਆਨ ਰੱਖੇ ਗ੍ਰਹਿ ਆਪਣਾ ਮੇਂ ਰਖਵਾਰੀ ਕੋ ਸੇਵਕ ਲੋਕ ਬਿਠਾਇਓ, ਆਨ ਬਡੈਨ ਕੀ ਸ਼ਾਤ ਦੇਈ, ਆਨ ਬਡੈਨ ਕੀ ਸ਼ੜ ਦੇਈ ਕੁਲ ਭੀਤਰ ਅਪਨੋ ਰਾਹ ਚਲਾਇਓ।
कितने एक दिन मथुरा में रहते व्यतीत हुए। जब पहला पुत्र देवकी के हुआ तब वसुदेव ले कंस पे गए और रोता हुआ लड़का आगे तर दिया। देखते ही कंस ने कहा, वसुदेव तुम बड़े सत्यवादी हो, निर्मोह होकर तुमने पुत्र मैनो दिया, सो ये पुत्र मैंने तेनू बख्शा, ये मेरा काल नहीं है। इतना सुन बालक को डंडोत कर वसुदेव जी रो अपने घर आए। पर उसी समय नारद मुनि जी ने कंस नू जा आख्या कि तुमने ये क्या किया जो बालक जीवंदा मोड़ दिया। क्या तुम नहीं जानते कि वसुदेव की सेवा करने को सब देवताओं ने ब्रिज में आकर जन्म धारे हैं। देवकी के आठवें कर्म में श्री कृष्ण चंद्र जन्म लेकर सब राक्षसों को मार भूमि का बाहर उतारे गए। इतना कहकर नारद ऋषि ने आठ लकीरें खींच कर गिनवाई, इधर उधर से दोनों तरह से आठ बताई। तब डरकर कंस ने लड़के समेत वसुदेव नू बुला भेजा और नारद ऋषि जी तो समझाए चले गए और कंस ने वसुदेव से बालक लेकर मार डाला। इसी प्रकार जब पुत्र होए वसुदेव ले आए और कंस निर्दयी मार देवे, ऐसे ही छे बालक मारे और पिता उग्रसेन नू भी कैद कर लिया और होर जितने पिता दे पक्षी मित्री थे सर्व को कैद खाने में भेज दिया। घोर पाप करने लगा और सातवें कर्म में शेषनाग का अवतार बलराम जी ने आकर निवास लिया। एक कथा सुनके राजा परीक्षित जी ने सुखदेव जी के आगे प्रश्न किया कि हे महाराज, नारद मुनि जी ने कंस नु कहे कर अधिक पाप किस वास्ते कराया, इसका भाव समझाओ। सुखदेव जी बोले, हे राजा, नारद ऋषि जी ने ये विचार किया कि ये दुष्ट जैसे जैसे अधिक पाप करेगा और महाराज दे पाता पिता नु खेद देवेगा तो तैसे ही शीघ्र भगवान प्रकट होकर दुष्ट का नाश करेंगे। पहला अध्याय समाप्तम। जय गुरुदेव, धन गुरुदेव, जय श्री कृष्ण, राधे राधे, ओम नमो नारायण।